ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਈ ਹੋਪ ਸਾਰੇ ਜਣੇ ਤੁਸੀਂ ਆਸਮ ਹੋਗੇ। ਲੋ ਜੀ ਅੱਜ ਦਾ ਜਿਹੜਾ ਡੇ ਹੈ ਕਾਫੀ ਜ਼ਿਆਦਾ ਸਪੈਸ਼ਲ ਅੱਜ ਹੈਗਾ ਮੇਰਾ ਬਰਥਡੇ। ਸੋ ਹੈਪੀ ਬਰਥਡੇ ਟੂ ਮੀ। ਸੋ ਸਟੇ ਟਿਊਨ। ਸੋ ਵੀਡੀਓ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਤੁਸੀਂ ਦੇਖ ਸਕਦੇ ਹੋ ਪਿੱਛੇ ਬਾਲ ਬਾਸਕਟਬਾਲ। ਅਤੇ ਫਿਲਹਾਲ ਮੈਂ ਟੈਂਪਲ ਤੋਂ ਜਾ ਕੇ ਟੈਂਪਲ ਤੋਂ ਆ ਗਿਆ ਸੀਗਾ ਅਤੇ ਯਾਰ ਕੀ ਕੈਮਰੇ ਨੂੰ ਕੀ ਹੋ ਗਿਆ ਸੀ। ਸੋ ਰਾਈਟ ਸੋ ਮੈਂ ਟੈਂਪਲ ਗਿਆ ਸੀ, ਟੈਂਪਲ ਤੋਂ ਆ ਚੁੱਕਾ ਬਾਬਾ ਜੀ ਦੀ ਬਲੈਸਿੰਗ ਲੈ ਕੇ। ਸੋ ਫਿਲਹਾਲ ਅੱਜ ਦਾ ਪਲਾਨ ਕੀ ਅੱਜ ਹੈਗਾ ਸੰਡੇ ਅਤੇ ਮੈਂ ਜਾਣਾ ਹੈਗਾ ਪਾਪਾ ਜੀ ਦੇ ਨਾਲ। ਸੋ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਅੱਜ ਦਾ ਜਿਹੜਾ ਵੈਦਰ ਆ ਕੱਲ੍ਹ ਤਾਂ ਬਹੁਤ ਜ਼ਿਆਦਾ ਰੇਨ ਪਈ ਪਰ ਅੱਜ ਹੈਗਾ ਕਲਾਊਡੀ ਅਤੇ ਮੈਂ ਜਾਣਾ ਪਾਪਾ ਜੀ ਦੇ ਨਾਲ। ਸੋ ਬ੍ਰੇਕਫਾਸਟ ਵਾਲੀ ਕਰਨਾ ਵਾ ਆਪਾਂ ਨੇ, ਉਹ ਕਰਕੇ ਨਾਲ ਹੀ ਫਿਰ ਆਪਣੇ ਚੱਲ ਜਾਣਾ। ਸੋ ਯਾ ਸੋ ਵਿਲ ਸੀ ਜਿਵੇਂ ਜਿਵੇਂ ਸੈਲੀਬ੍ਰੇਸ਼ਨ ਹੋਊਗੀ ਸਾਰੇ ਕੁਛ ਹੋਊਗਾ ਤੁਹਾਨੂੰ ਦੱਸੀ ਜਾਵਾਂਗੇ ਆਪਾਂ। ਸੋ ਸਟੇ ਟਿਊਨ। ਸੋ ਵੀਡੀਓ ਲਾਈਕ ਐਂਡ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਸਟੇ ਟਿਊਨ। ਸੋ ਸਟੇ ਟਿਊਨ ਐਵਰੀਵਨ ਹੈ ਨਾ। ਸੋ ਯਾ ਸੋ ਅੱਜ ਦਾ ਵੈਦਰ ਆ ਤੁਸੀਂ ਦੇਖ ਸਕਦੇ ਹੋ ਕਲਾਊਡੀ ਹੈਗਾ ਵਾ ਕਾਫੀ। ਅਤੇ ਉੱਧਰ ਉਹ ਆ ਟਰੀਜ਼ ਦੇ ਸਾਰੇ ਲੀਵਸ ਚੱਲ ਗਏ। ਸੋ ਕੱਲ੍ਹ ਹੈਗਾ ਮੰਡੇ ਅਤੇ ਸੋ ਯਾ ਸੋ ਸਟੇ ਟਿਊਨ। ਸੋ ਆਪਾਂ ਬਸ ਨਿਕਲਦੇ ਹਾਂ। ਉਹ ਜੀ ਈਵਨਿੰਗ ਟਾਈਮ ਹੋ ਚੁੱਕਾ ਅਤੇ ਹੁਣ ਮੈਂ ਫਿਲਹਾਲ ਪਾਪਾ ਜੀ ਦੇ ਨਾਲ ਚੱਲਣਾ। ਸੋ ਸਟੇ ਟਿਊਨ। ਉਹ ਜੀ ਆ ਤੁਸੀਂ ਦੇਖ ਸਕਦੇ ਹੋ ਈਵਨਿੰਗ ਟਾਈਮ ਦਾ ਵਿਊ ਕਿੰਨਾ ਔਸਮ ਲੱਗਦਾ ਹੈਗਾ। ਅਤੇ ਫਿਲਹਾਲ ਮੈਂ ਅਤੇ ਮੇਰੇ ਪਾਪਾ ਜੀ ਨਿਕਲ ਚੁੱਕੇ ਹਾਂ ਕੰਮ 'ਤੇ। ਅਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਬਾਕੀ ਤੁਸੀਂ ਸਟੇ ਟਿਊਨ। ਸੋ ਅੱਜ ਦਾ ਜਿਹੜਾ ਡੇ ਆ ਬਹੁਤ ਜ਼ਿਆਦਾ ਔਸਮ ਜਾ ਰਿਹਾ ਵਾ ਅਤੇ ਆਹ ਤੁਸੀਂ ਦੇਖ ਸਕਦੇ ਹੋ। ਮੈਨੂੰ ਨਾ ਐਕਸਪੈਕਟ ਨਹੀਂ ਹੋ ਰਿਹਾ ਕਿ ਲਾਈਕ ਅੱਜ ਉਹ ਹੋਏਗਾ ਮਤਲਬ ਰੇਨ ਯੂ ਨੋ ਵਟ ਆਈ ਮੀਨ ਲਾਈਕ ਐਵਰੀ ਡੇ ਰੇਨ ਪਈ ਹੈ ਬਟ ਅੱਜ ਨਹੀਂ ਪਈ, ਅੱਜ ਕਲਾਊਡੀ ਵੈਦਰ ਆ। ਸੋ ਯਾ ਸੋ ਸਟੇ ਟਿਊਨ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸੋ ਯਾ ਸੋ ਸਟੇ ਟਿਊਨ। Running through the fields and the back streets just to get away. I'm still holding on. Won't you give me a hand? 'Cause the cold nights get so dark. I don't want to let you go. ਲਓ ਜੀ ਸੋ ਫਾਰ ਮੇਰਾ ਅੱਜ ਦਾ ਡੇ ਬਹੁਤ ਜ਼ਿਆਦਾ ਔਸਮ ਜਾ ਰਿਹਾ ਹੈਗਾ ਵਾ ਅਤੇ ਆਈ ਹੋਪ ਤੁਹਾਨੂੰ ਆਹ ਵਾਲਾ ਛੋਟਾ ਜਿਹਾ ਵਲੋਗ ਮੇਰਾ 5 ਮਿੰਟ ਦਾ ਵਲੋਗ ਹੈਗਾ ਵਾ ਤੁਹਾਨੂੰ ਵਧੀਆ ਲੱਗਾ ਹੋਊਗਾ। ਸੋ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਹੋ ਜਿਹਾ ਲੱਗਾ। ਬਾਕੀ ਵਲੋਗ ਮੇਰੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਸੋ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਮੇਰਾ ਵਲੋਗ ਦਾ ਕਿਹੜਾ ਸਾਰਿਆਂ ਨਾਲੋਂ ਬੈਸਟ ਪਾਰਟ ਵਲੋਗ ਦਾ ਕਿਹੜਾ ਵਧੀਆ ਲੱਗਦਾ। ਬਾਕੀ ਤੁਸੀਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਬਹੁਤ ਕਿਵੇਂ ਦੀ ਲੱਗਦੀਆਂ ਹੈਗੀਆਂ ਅਤੇ ਫਰੈਂਡਸ ਐਂਡ ਫੈਮਿਲੀ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਕਿ ਉਹ ਵੀ ਸਬਸਕ੍ਰਾਈਬ ਕਰਨ। ਬਾਕੀ ਮਿਲਦੇ ਹਾਂ ਇੱਕ ਨਿਊ ਵਲੋਗ ਦੇ ਨਾਲ ਕੈਂਟ ਜੇ ਦੇ ਨਾਲ। ਸੋ ਬਾਕੀ ਮਿਲਦੇ ਹਾਂ ਨਿਊ ਵਲੋਗ ਦੇ ਨਾਲ। ਟਿਲ ਦੈਨ ਬਾਏ ਗਾਈਜ਼, ਲਵ ਯੂ ਆਲ। ਸੋ ਬਾਏ ਬਾਏ ਗਾਈਜ਼, ਟੇਕ ਕੇਅਰ। ਸੋ ਲਵ ਯੂ ਆਲ।